ਤੁਸੀਂ ਦੇਖ ਰਹੇ ਹੋ ਟੀਵੀ ਐਨਆਰਈ ਤੇ ਮੈਂ ਹਾਂ ਪਰਮਜੀਤ ਪੰਮਾ। ਹਰਿਆਣਾ ਬਾਰਡਰ ਟੱਪ ਕੇ ਦਿੱਲੀ ਪਹੁੰਚ ਸਕਣਗੇ ਕਿਸਾਨ ਜਾਂ ਨਹੀਂ ਪਹੁੰਚ ਸਕਣਗੇ? ਕਿਸਾਨਾਂ ਦੇ ਵੱਲੋਂ ਜਿਹੜਾ ਸੰਘਰਸ਼ ਕਾਫੀ ਲੰਮੇ ਸਮੇਂ ਤੋਂ ਕੀਤਾ ਜਾ ਰਿਹਾ ਹੈ, ਉਹਨਾਂ ਦੇ ਵਿੱਚ ਸਿਆਸੀ ਪਾਰਟੀਆਂ ਦਾ ਕੀ ਰੋਲ ਰਹੇਗਾ? ਕਿਸਾਨਾਂ ਦੇ ਨਾਲ ਜਿਹੜੇ ਕਲਾਕਾਰ ਵੀਰ ਆ ਜਾਂ ਸਮਾਜ ਸੇਵਕ ਵੀਰ ਆ, ਉਹਨਾਂ ਦਾ ਕੀ ਰੋਲ ਰਹੇਗਾ? ਇਹ ਤਾਂ ਹੁਣ 26-27 ਤਰੀਕ ਨੂੰ ਆਉਣ ਵਾਲਾ ਸਮਾਂ ਹੀ ਦੱਸੇਗਾ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਇੰਦਰਜੀਤ ਚਾਹਲ ਜੀ ਮੌਜੂਦ ਨੇ। ਇੰਦਰਜੀਤ ਚਾਹਲ ਜੀ, ਪਹਿਲਾਂ ਤਾਂ ਤੁਹਾਡਾ ਟੀਵੀ ਐਨਆਰਈ 'ਤੇ ਬਹੁਤ ਬਹੁਤ ਸਵਾਗਤ ਹੈ। ਜੀ ਪਰਮ ਜੀ। ਇੰਦਰਜੀਤ ਜੀ, ਹੁਣ ਕਿਸਾਨਾਂ ਦੀ ਆਰ ਪਾਰ ਦੀ ਲੜਾਈ ਆ ਕੇਂਦਰ ਦੇ ਨਾਲ, ਇੱਕ ਪਾਸੇ ਤਾਂ ਕੇਂਦਰ ਸਰਕਾਰ ਆ, ਮੋਦੀ ਸਰਕਾਰ ਆ, ਅੜੀਅਲ ਰਵੱਈਆ ਲੈ ਕੇ ਖੜੀ ਆ ਕਿ ਕਿਸਾਨਾਂ ਦੀ ਸੁਣਨ ਨੂੰ ਤਿਆਰ ਨਹੀਂ। ਦੂਜੇ ਪਾਸੇ ਕਿਸਾਨ ਆ ਹੁਣ ਵੱਖ ਵੱਖ ਥਾਵਾਂ 'ਤੇ ਧਰਨੇ ਲਗਾ ਕੇ, ਵੱਖ ਵੱਖ ਥਾਵਾਂ 'ਤੇ ਜਿਹੜਾ ਰੋਸ ਪ੍ਰਦਰਸ਼ਨ ਕਰਕੇ ਲੋਕਾਂ ਨੂੰ ਜਿਹੜਾ ਅਵੇਅਰ ਕਰ ਰਿਹਾ ਕਿ ਜਿਹੜਾ ਖੇਤੀ ਕਾਨੂੰਨ ਬਿੱਲ ਆ ਪੰਜਾਬ ਦੇ ਹਿੱਤਾਂ ਦੇ ਲਈ ਨਹੀਂ ਗਾ, ਪੰਜਾਬ ਵਿਰੋਧੀ ਆ, ਯਾਨੀ ਕਿਸਾਨ ਵਿਰੋਧੀ ਆ, ਅਤੇ ਇਸ ਦੇ ਲਈ ਹੁਣ ਜਿਹੜਾ ਵਾਰ ਵਾਰ ਮੀਟਿੰਗਾਂ ਵੀ ਕੀਤੀਆਂ ਗਈਆਂ ਕੇਂਦਰ ਸਰਕਾਰ ਦੇ ਨਾਲ, ਨਰਿੰਦਰ ਤੋਮਰ ਜੀ ਦੇ ਨਾਲ, ਖੇਤੀ ਜਿਹੜੇ ਕਾਨੂੰਨ ਜਿਹੜੇ ਕ੍ਰਿਸ਼ੀ ਭਵਨ ਦੇ ਵਿੱਚ ਜਾ ਕੇ, ਪਰ ਸਰਕਾਰ ਮੰਨਣ ਨੂੰ ਤਿਆਰ ਨਹੀਂ। ਹੁਣ ਆਖਿਰਕਾਰ ਕਿਸਾਨਾਂ ਦੇ ਵੱਲੋਂ ਜਿਹੜਾ 26-27 ਤਰੀਕ ਨੂੰ ਆਰ ਪਾਰ ਦੀ ਲੜਾਈ ਆ ਕੇਂਦਰ ਦੇ ਨਾਲ, ਤੁਹਾਨੂੰ ਕੀ ਲੱਗਦਾ ਹੁਣ ਕੇਂਦਰ ਉਸ ਤੋਂ ਪਹਿਲਾਂ ਆਪਣਾ ਕੋਈ ਜਵਾਬ ਦੇਵੇਗੀ, ਕਿਸਾਨਾਂ ਨੂੰ ਖੁਸ਼ਖਬਰੀ ਦੇਵੇਗੀ, ਜਾਂ ਫਿਰ ਜਿਵੇਂ ਲੰਮੇ ਸਮੇਂ ਤੋਂ ਅੜੀਅਲ ਰਵੱਈਏ 'ਤੇ ਟਿਕੀ ਹੋਈ ਆ ਉੱਦਾਂ ਹੀ ਟਿਕੀ ਰਹੇਗੀ? ਪਰਮ ਜੀ, ਜੇ ਖੁਸ਼ਖਬਰੀ ਲਈ ਮੈਨੂੰ ਨਹੀਂ ਲੱਗਦਾ ਕੇਂਦਰ ਸਰਕਾਰ ਕੋਈ ਦੇਵੇਗੀ ਕਿਸਾਨਾਂ ਨੂੰ, ਕਿਉਂਕਿ ਪਿਛਲੇ 6 ਮਹੀਨੇ ਆਪਾਂ ਪਛਾਣ ਚੱਲ ਜਾਈਏ ਤਾਂ ਦੁੱਖ ਖਬਰੀਆਂ ਦਿੱਤੀਆਂ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ, ਇੱਕ ਵੀ ਖੁਸ਼ਖਬਰੀ ਨਹੀਂ ਦਿੱਤੀ। ਅਤੇ ਹੁਣ ਆਪਾਂ ਕੀ ਉਮੀਦਾਂ ਕਰ ਸਕਦੇ ਹਾਂ ਭਾਰਤ ਸਰਕਾਰ ਕੋਲੋਂ ਕਿ ਉਹ ਪੰਜਾਬ ਦੇ ਕਿਸਾਨਾਂ ਨੂੰ ਜਿਹੜੀ ਕੋਈ ਖੁਸ਼ਖਬਰੀ ਦੇਵੇ? ਕਿੰਨੇ ਦਿਨ ਹੋ ਗਏ ਆ, ਕਿੰਨੇ ਮਹੀਨੇ ਹੋ ਗਏ ਆ, ਕਿਸਾਨ ਉਦੋਂ ਗਰਮੀਆਂ ਦਾ ਮੌਸਮ ਚੱਲਦਾ ਸੀਗਾ ਅਤੇ ਹੁਣ ਸਰਦੀਆਂ ਦਾ ਮੌਸਮ ਆ ਗਿਆ, ਉਦੋਂ ਪੱਖੇ ਲਾ ਕੇ ਕਿਸਾਨ ਧਰਨਿਆਂ 'ਤੇ ਬੈਠੇ ਸੀ ਅਤੇ ਹੁਣ ਰਜਾਈਆਂ ਆ ਗਈਆਂ, ਮੌਸਮ ਬਦਲ ਗਿਆ, ਪਰ ਜਿਹੜਾ ਕੇਂਦਰ ਸਰਕਾਰ ਆ, ਭਾਰਤ ਸਰਕਾਰ ਆ, ਉਹਦਾ ਕਿਸਾਨਾਂ ਦੇ ਪ੍ਰਤੀ ਜਿਹੜਾ ਮਾੜਾ ਰਵੱਈਆ ਵਾ ਜਾਂ ਨਾ ਪੱਖੀ ਰਵੱਈਆ ਵਾ ਉਹ ਨਹੀਂ ਬਦਲਿਆ। ਇਹ ਲੜਾਈ ਹੁਣ ਕੇਂਦਰ ਸਰਕਾਰ ਬਨਾਮ ਪੰਜਾਬ ਬਣ ਗਈ ਆ। ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਦਾ ਵੀ ਬਿਆਨ ਆਇਆ, ਉਹਨਾਂ ਨੇ ਵੀ ਅੜੀਅਲ ਕਹਿ ਦਿੱਤਾ ਕਿਸਾਨਾਂ ਨੂੰ ਕਿ ਕਿਸਾਨ ਅੜੀਅਲ ਰੁਪਈਆ ਜਿਹੜਾ ਅਪਣਾਏ ਹੋਏ ਆ। ਅਤੇ ਦੂਜੇ ਪਾਸੇ ਕਿਸਾਨ ਜਿੱਥੇ ਧਰਨੇ 'ਤੇ ਬੈਠੇ ਹੋਏ ਆ, 26-27 ਤਰੀਕ ਦੀ ਜਿਹੜੀ ਫੈਸਲਾ ਹੋ ਗਿਆ ਸਾਰੀਆਂ ਜਥੇਬੰਦੀਆਂ ਨੇ ਕਿ ਦਿੱਲੀ ਨੂੰ ਹੁਣ ਕੂਚ ਕਰਨਾ ਪੈਣਾ, ਆਖਰੀ ਜਿਹੜਾ ਹਥਿਆਰ ਕਿਸਾਨਾਂ ਤੋਂ ਰਹਿ ਗਿਆ ਸੀ, ਕਿਉਂਕਿ ਕਿੰਨੇ ਮਹੀਨੇ ਹੋ ਗਏ ਸੀ ਪੰਜਾਬ ਦੇ ਵਿੱਚ ਧਰਨੇ ਚੱਲ ਰਹੇ ਸੀ, ਕਿਸਾਨਾਂ ਦੇ ਧਰਨੇ, ਦੂਜੇ ਪਾਸੇ ਗਾਇਕ ਧਰਨੇ ਲਗਾ ਰਹੇ ਆ, ਸਮਾਜ ਸੇਵੀ ਧਰਨੇ ਲਾ ਰਹੇ ਆ, ਸਮਾਜ ਸੇਵੀ ਗਾਇਕ ਪਹਿਲਾਂ ਇਕੱਠੇ ਧਰਨੇ ਲਾ ਰਹੇ ਸੀ, ਫਿਰ ਬਾਅਦ ਵਿੱਚ ਆਪਸ ਵਿੱਚ ਪਾਟ ਗਏ, ਪਰ ਜਿਹੜੀ ਕਿਸਾਨਾਂ ਦੀ ਏਕਤਾ ਆ ਜਥੇਬੰਦੀਆਂ ਦੀ, 30-31 ਜਥੇਬੰਦੀਆਂ ਦੀ ਜਿਹੜੀ ਏਕਤਾ ਕਿਸਾਨਾਂ ਦੀ ਉਹ ਬਣੀ ਹੋਈ ਆ, ਉਹਨੂੰ ਪਾੜਨ ਦੀ ਬਹੁਤ ਕੋਸ਼ਿਸ਼ ਕੀਤੀ ਗਈ ਆ। ਜਿਹੜੇ ਕਿਸਾਨ ਵਿਰੋਧੀ ਇਹ ਵੀ ਚੱਲ ਰਹੇ ਆ, ਜਿਹੜੇ ਗਾਇਕ ਦੀਪ ਸਿੱਧੂ ਨੇ ਕਹਿ ਤਾ ਵੀ ਕਿਸਾਨ ਜਿਹੜੇ ਆ ਉਹ ਉੱਥੇ ਚਾਹ ਪਾਣੀ ਪੀ ਕੇ ਆ ਗਏ, ਕੇਂਦਰ ਤੋਂ ਰੋਟੀਆਂ ਖਾ ਕੇ ਆ ਗਏ, ਉਹਨਾਂ ਨੂੰ ਆਪਣੀਆਂ ਰੋਟੀਆਂ ਚਾਰ ਦੇ ਨਾਲ ਲੈਣੀਆਂ ਚਾਹੀਦੀਆਂ ਸੀ। ਇਸ ਤਰ੍ਹਾਂ ਦੀਆਂ ਗੱਲਾਂ ਸ਼ਾਇਦ ਮੈਨੂੰ ਲੱਗਦਾ ਉਹਨਾਂ ਨੂੰ ਵੀ ਨਹੀਂ ਦੇਣੇ ਚਾਹੀਦੇ ਬਿਆਨ, ਕਿਉਂਕਿ ਜੇ ਤੁਸੀਂ ਕਿਸਾਨਾਂ ਦੇ ਹਾਂ ਪੱਖੀ ਹੋ, ਕਿਸਾਨਾਂ ਦੀ ਗੱਲ ਕਰਦੇ ਹੋ, ਤੁਸੀਂ ਕਿਸਾਨਾਂ ਦੇ ਨਾਲ ਹਮਦਰਦੀ ਜਤਾਉਂਦੇ ਹੋ, ਤਾਂ ਫਿਰ ਤੁਸੀਂ ਇੱਦਾਂ ਦੀਆਂ ਗੱਲਾਂ ਕਿਉਂ ਕਰਦੇ ਹੋ? ਇਸ ਤੋਂ ਲੱਗਦਾ ਵੀ ਕਿਤੇ ਨਾ ਕਿਤੇ ਉਹਨਾਂ ਦੇ ਪਿੱਛੇ ਵੀ ਕੋਈ ਰਾਜਨੀਤਿਕ ਚਮਕਾਉਣ ਦੀ ਇੱਛਾ ਆ, ਕਿਉਂਕਿ ਪੰਜਾਬ ਦੇ ਵਿੱਚ 2022 ਦੇ ਵਿੱਚ ਚੋਣਾਂ ਆਉਣ ਵਾਲੀਆਂ ਅਤੇ ਕਿਸਾਨੀ ਸੰਘਰਸ਼ਾਂ ਤੋਂ ਪਹਿਲਾਂ ਦੀਪ ਸਿੱਧੂ ਨੂੰ ਪੰਜਾਬ ਦੇ ਲੋਕ ਇੰਨਾ ਨਹੀਂ ਜਾਣਦੇ ਸੀ, ਹੁਣ ਸ਼ਾਇਦ ਜ਼ਿਆਦਾ ਜਾਣਨ ਲੱਗ ਪਏ ਨੇ। ਕੀ ਪਤਾ ਉਹਨਾਂ ਦੀ ਲੜਾਈ ਸੱਚੀ ਆ ਜਾਂ ਪਿੱਛੇ ਕੋਈ ਕੰਮ ਕਰ ਰਿਹਾ, ਕਿਉਂਕਿ ਇਸ ਤਰ੍ਹਾਂ ਦੀਆਂ ਖਬਰਾਂ ਬਹੁਤ ਵਾਰ ਆ ਚੁੱਕੀਆਂ ਕਿ ਦੀਪ ਸਿੱਧੂ ਪਿੱਛੇ ਕੋਈ ਪਾਰਟੀ ਆ, ਕੋਈ ਸੰਸਥਾ ਆ ਜਿਹੜੀ ਕਿਸਾਨੀ ਸੰਘਰਸ਼ਾਂ ਨੂੰ ਵਿੱਚ ਫਿੱਕ ਪਾਉਣ ਵਾਸਤੇ ਵੀ ਉਹ ਕਰ ਰਿਹਾ, ਪਰ ਉਹ ਆਪਣੀ ਜਗ੍ਹਾ ਕਿੰਨੇ ਸਹੀ ਨੇ, ਕਿਉਂਕਿ ਜਿਹੜਾ ਜਨਤਾ ਆ ਉਹ ਵੀ ਉਹਨਾਂ ਦੇ ਨਾਲ ਵੀ ਚੱਲ ਰਹੀ ਆ, ਕਿਸਾਨਾਂ ਦੇ ਨਾਲ ਵੀ ਚੱਲ ਰਹੀ ਆ। ਬਾਕੀ ਤੁਸੀਂ ਗੱਲ ਕੀਤੀ 26-27 ਨੂੰ ਜਿਹੜੀ ਕੂਚ ਕਰਨੀ ਆ ਕਿਸਾਨਾਂ ਨੂੰ ਦਿੱਲੀ ਦੇ ਵੱਲ, ਦਿੱਲੀ ਦੇ ਵੱਲ ਅੱਗੇ ਸ਼ੰਭੂ ਮੋਰਚੇ ਦੇ ਉੱਪਰ ਜਿਹੜਾ ਪੰਜਾਬ ਹਰਿਆਣਾ ਦਾ ਬਾਰਡਰ ਆ ਉੱਥੇ ਸ਼ੰਭੂ ਮੋਰਚਾ ਲੱਗਾ ਹੋਇਆ, ਕਿਸਾਨਾਂ ਨੇ ਵੀ ਉੱਥੇ ਸ਼ਮੂਲੀਅਤ ਕੀਤੀ, ਗਾਇਕਾਂ ਦੇ ਧਰਨੇ ਲੱਗੇ ਆ, ਹੋਰ ਕਈ ਸਿਆਸੀ ਧਿਰਾਂ ਵੱਲੋਂ ਵੀ ਉੱਥੇ ਜਾ ਕੇ ਆਪਣੇ ਮੋਰਚੇ ਲਾਏ ਹੋਏ ਆ ਅਤੇ ਸਮਾਜ ਸੇਵੀਆਂ ਵੱਲੋਂ ਵੀ ਮੋਰਚੇ ਲਾਏ ਹੋਏ ਆ, ਪੱਕਾ ਮੋਰਚਾ ਅੱਗੇ ਸ਼ੰਭੂ ਬਾਰਡਰ 'ਤੇ ਲੱਗਾ ਹੋਇਆ। ਹੁਣ ਕੀ ਸਵਾਲ ਇੱਥੇ ਉੱਠਦਾ ਹੈ ਕਿ ਕਿਸਾਨ ਦਿੱਲੀ ਪਹੁੰਚ ਸਕਣਗੇ ਜਾਂ ਨਹੀਂ? ਜੀ,
क्योंकि मैनू नहीं लगता उधर केजरीवाल साहब ने इजाजत दे रहे भी दिल्ली दे विच किसान हुण, हालांकि वह गल करते हैं कि असी किसान हित आ आम आदमी पार्टी, पर वह कह रहे जी असी नहीं रह रहे। और एक गल होर नोट करन वाली है, पिछले कई दिनों के दिन आप पिछला हफ्ता जो देखिए परम जी, तो दिल्ली के जिहड़ा कोविड 19 के केसा की गिनती एकदम वधी आ जी, इस उत्ते भी किते ना किते जिहड़े प्रश्न चिन्ह दिखाई दे रहे। हालांकि ये सेहत महकमे दियां जिहड़े उन्हां दा देखना है वे केस क्यों बदले, पर ये ते भी किते ना किते जिहड़ी शक दी सूई जा रही है कि हुण जदों जिस दिन तो बाद किसानां ने दिल्ली कूच करन दा ऐलान किया उस तों बाद ही एकदम केसां दी गिनती दिल्ली दे विच वधदी आ जी, इस दे उपर भी प्रश्न चिन्ह लग रहे ने कि किसानां नूं रोकण दी कोई तैयारी लई कोई होर हथ कंडा भी अपना सकती है केंद्र सरकार जी, क्योंकि जे दिल्ली दे विच किसान पहुँचते हैं पंजाब दा किसान इदां दा भी वह फिर पिछे हटन वाला नहीं जी, दिल्ली पहुँच के किसान गड्डियां दे विच जाणगे तो नहीं जी, उन्होंने ट्रैक्टर भी ले जाने आ ते ट्रालियां भी ले जाने आ ते तदों जदों दिल्ली दीआं सड़कां जाम कर दित्तियां किसानां ने तो फिर जदों राजधानी दे विच कोई विरोध प्रदर्शन हुंदा वड्डे पद्धर ते तां उहदी गूंज पूरे देश विच जांदी जिथे उत्थे विदेश विच भी जांदी है जी, क्योंकि हाले तक नैशनल मीडिया ने वह जगह नहीं दित्ती किसानी धरनिआं नूं जां किसान की आवाज़ नूं वह जगह नहीं दित्ती। हाले भी तुसीं देश दे जिहड़े दूर दुराडे दे हिस्से आ उहनां नूं शायद किसानी अंदोलनां बारे नहीं पता हैगा क्योंकि पंजाबी मीडिया ही ज़्यादा तवज्जो दे रहा, नैशनल मीडिया बहुत घट्ट जिदा आटे दे विच लूण बराबर भी नहीं हैगा इदां दी कवरेज नहीं दे रहा। इसलिए किसानां नूं मैनूं लगता जरूर रोकिया जाएगा हरियाणे दीआं सरहदां दे उत्ते हरियाणे दे बॉर्डर दे उत्ते कि किसान दिल्ली ना पहुँचन। हुण किसानां नूं भी पता आ भी सानूं रोकिया जाएगा जी, किसानां ने भी कोई विचला रस्ता कढ़िया होगा दिल्ली पहुँचन दा जी, क्योंकि शंभू बॉर्डर नहीं कई रस्ते जाते हैं दिल्ली नूं पहुँचन वास्ते जी, किसान दूसरे सूबियां दे विच्चों दी भी हो के दिल्ली पहुँच सकते आ जी, पर सवाल ये उठता कि हिमाचल प्रदेश दे विच भारतीय जनता पार्टी की सरकार आ, जम्मू कश्मीर दे विच भी एक किस्म की भारतीय जनता पार्टी सरकार गया क्योंकि उत्थे राष्ट्रपति हैगा वा राष्ट्रपति दे कंट्रोल दे विच आ जम्मू कश्मीर दे लद्दाख वगैरह ते हरियाणा दे विच भी भारतीय जनता पार्टी की सरकार आ ते रोकण की पूरी तैयारी होगी किसानां नूं। पर हुण सवाल ये उठदा कि किसान पहुँच सकणगे जां फिर जिहड़े बॉर्डर लगदे हरियाणे दे नाल उत्थे पक्के धरने लग जाणगे, जे उत्थे पक्के धरने लगदे उहनां सरहदां दे उपर तां पंजाब दी इक संकट जरूर होर आवेगा जी, क्योंकि रेलां तां अग्गे बंद आ पंजाब दे विच रेलां नहीं आ रहियां जी, ते जे कोई समान ट्रकां राहीं आ रहा सी उहनां बॉर्डरां दे उपरों दी तां उत्ते भी प्रश्न चिन्ह लग जूगा फिर, क्योंकि जे किसानां दा कहना कि असीं दिल्ली दा नक्क बंद कर देना जी, भी जिहड़े दूसरे राज्यां दे नाल जित्थों जित्थों भी दिल्ली दे विच एंट्री हुंदी आ दूसरियां स्टेटां तों वह सारे रस्ते असी ब्लॉक कर देने उत्थे सारिआं दे धरने लगूगे जी, फिर जदों दिल्ली दा तेल पानी बंद होया तां फिर दिल्ली मैनूं लगदा जागूगी किसान फिर जगाउणगे। किसानां दी मैनूं लगदा इहो ही कोशिश आ कि जे केंद्र सरकार पंजाब दा नक्क बंद कर रही है पंजाब दे सारे रस्ते रोक रही है तां असीं भी कोई इसे तरहां दा जिहड़ा प्लैन उलीकीए कि जदों दिल्ली नूं भी लगे भी हाँ भी हुण गल मन्ननी पैणी किसानां दी जी। तुसीं गल्लबात कीती दीप सिद्धू दी, पिछले दिनी काला संघियां दे विच गुरद्वारा साहब टामी साहब गुरद्वारे ते उत्थे रोस पर जिहड़ा श्री गुरु हरगोबिंद साहब जी का जिहड़ा बंदी छोड़ दिवस के मौके पर रोस प्रदर्शन उत्थे भी धरना वगैरह लगाया गया सीगा ते उत्थे दीप सिद्धू ने यह बयान दिता सीगा कि जदों केंद्र दे नाल मीटिंग सी उत्थे जिहड़ा केंद्र दे मंत्रियों दे वल्लों जिहड़ा कृषि मंत्रियों दे वल्लों जिहड़ा सीगा खेती मंत्रियों दे वल्लों जिहड़ा किसान आगू नूं कहा गया अपने जिहड़ा कि सरदार जी तुसीं दसो भी असीं किस तरीके नाल गल शुरुआत करिए किवें तुसीं समझदे, उन्हां दा कहना कि उन्होंने कहा अग्गों कहा कि मैनूं सरदार जी ना कहो मैनूं यूनियन आगू कहो किसान आगू कहो, इहदे पिछे की मंशा हो सकदी? परम जी मंशा इस चीज़ नूं जिहड़े धर्म नाल ना जोड़िया जावे जी, क्योंकि किसान जिहड़े जथेबंदियां दे आगू सीगे वह इस करके शायद मेरे मुताबिक उन्होंने कहा कि सरदार जी ने सानू किसान कहो क्योंकि पंजाब दे विच अकले जिहड़े सिख कम्यूनिटी। दीप सिद्धू इस ते टिप्पणी क्यों कर रहा भी इस तरीके का, क्योंकि एक पासे किसान जथेबंदियां
30 ਜਥੇਬੰਦੀਆਂ ਗਈਆਂ ਵਾ ਆਪਣੀ ਗੱਲ ਮੈਂ ਇਹ ਪਰਮਜੀ ਪਹਿਲਾਂ ਕਿਸਾਨ ਦੇ ਪੱਖ ਦੀ ਗੱਲ ਕਰਦਾ ਯੂਨੀਅਨ ਦੀ ਉਹਨਾਂ ਨੇ ਸ਼ਾਇਦ ਇਸੇ ਲਈ ਕਿਹਾ ਹੋਊਗਾ ਵੀ ਮੈਨੂੰ ਸਰਦਾਰ ਜੀ ਨਾ ਕਹੋ ਕਿਸਾਨ ਕਹੋ ਕਿਉਂਕਿ ਪੰਜਾਬ ਦੇ ਵਿੱਚ ਇਕੱਲਾ ਜਿਹੜੀ ਸਿੱਖ ਕਮਿਊਨਿਟੀ ਆ ਉਹੀ ਖੇਤੀ ਨਹੀਂ ਕਰਦੀ ਜਾਂ ਹਰਿਆਣੇ ਦੇ ਵਿੱਚ ਉਹਦੇ ਵਿੱਚ ਸਾਰੇ ਹਿੰਦੂ ਮੁਸਲਮਾਨ ਭਰਾ ਵੀ ਖੇਤੀ ਕਰਦੇ ਹਿੰਦੂ ਵੀ ਖੇਤੀ ਕਰਦੇ ਉਹ ਵੀ ਕਿਸਾਨ ਹੈਗੇ ਆ ਇਸ ਲਈ ਉਹ ਚਾਹੁੰਦੇ ਸੀ ਕਿ ਅਸੀਂ ਸਾਰੇ ਕਮਿਊਨਿਟੀ ਨੂੰ ਨਾਲ ਲੈ ਕੇ ਚੱਲੀਏ ਅਸੀਂ ਕਿਸੇ ਧਰਮ ਦੀ ਅਗਵਾਈ ਨਹੀਂ ਕਰਨ ਗਏ ਉੱਥੇ ਕਿਸਾਨ ਯੂਨੀਅਨ ਦੇ ਆਗੂਆਂ ਦਾ ਇਹੋ ਹੀ ਮੰਨਣਾ ਹੋਵੇਗਾ ਮੇਰੇ ਮੁਤਾਬਕ ਕਿ ਉਹ ਕਿਸੇ ਧਰਮ ਦੀ ਅਗਵਾਈ ਕਰਨ ਨਹੀਂ ਗਏ ਸੀ ਉਹ ਪੂਰੇ ਹਰ ਧਰਮ ਦੇ ਲੋਕ ਸ਼ਾਮਿਲ ਆ ਕਿਸਾਨ ਜਥੇਬੰਦੀਆਂ ਦੇ ਵਿੱਚ ਇਕੱਲੇ ਸਿੱਖ ਧਰਮ ਦੇ ਲੋਕ ਨਹੀਂ ਸ਼ਾਮਿਲ ਉਹ 'ਚ ਹਿੰਦੂ ਵੀ ਸ਼ਾਮਿਲ ਆ ਮੁਸਲਮਾਨ ਵੀ ਸ਼ਾਮਿਲ ਆ ਈਸਾਈ ਵੀ ਸ਼ਾਮਿਲ ਆ ਕਿਉਂਕਿ ਪੰਜਾਬ ਦੇ ਵਿੱਚ ਬਹੁਤ ਧਰਮਾਂ ਦੇ ਲੋਕ ਰਹਿੰਦੇ ਆ ਉਹ ਸਾਰੇ ਉਹਨਾਂ ਦੇ ਵਿੱਚੋਂ ਬਹੁਤੇ ਲੋਕ ਖੇਤੀ ਕਿੱਤੇ ਦੇ ਨਾਲ ਜੁੜੇ ਹੋਏ ਆ ਜੀ ਦੂਸਰੀ ਗੱਲ ਤੁਸੀਂ ਦੀਪ ਸਿੱਧੂ ਦੀ ਕੀਤੀ ਆ ਦੀਪ ਸਿੱਧੂ ਨੇ ਕੀ ਲੈਣਾ ਦੇਣਾ ਇਸ ਚੀਜ਼ ਤੋਂ ਵੀ ਸਰਦਾਰ ਜੀ ਨਾ ਕਹੋ ਮੈਨੂੰ ਜਾਂ ਕਿਸਾਨ ਕਹੋ ਜੇ ਉਹਨੂੰ ਲੱਗਦਾ ਵੀ ਉਹ ਕਿਸਾਨਾਂ ਦਾ ਹਿੱਤਕਾਰੀ ਹੈਗਾ ਵਾ ਅਤੇ ਉਹ ਜਿਹੜਾ ਆਪਣਾ ਕੰਮ ਚੱਲਦਾ ਆ ਉਹ ਚਲਾਈ ਜਾਵੇ ਇੰਦਰਜੀਤ ਜੀ ਹੁਣ ਆਪਾਂ ਗੱਲਬਾਤ ਕਰਦੇ ਹਾਂ ਕਿ ਲਗਾਤਾਰ ਕਲਾਕਾਰ ਸਮਾਜ ਸੇਵੀ ਧਰਨਿਆਂ ਦੇ ਵਿੱਚ ਜਾਂਦੇ ਆ ਜਦੋਂ ਪੱਤਰਕਾਰਾਂ ਦੇ ਵੱਲੋਂ ਸਵਾਲ ਕੀਤੇ ਜਾਂਦੇ ਆ ਉਹਨਾਂ ਦਾ ਇਹ ਕਹਿਣਾ ਹੁੰਦਾ ਕਿ ਬਦਲਾਵ ਚਾਹੀਦਾ ਕਾਂਗਰਸ ਨੇ ਵੀ ਲੁੱਟ ਲਿਆ ਅਕਾਲੀਆਂ ਨੇ ਵੀ ਲੁੱਟ ਲਿਆ ਬੀਜੇਪੀ ਤਾਂ ਪੰਜਾਬ ਦੇ ਹੱਕਾਂ ਦੇ ਲਈ ਨਹੀਂ ਆਮ ਆਦਮੀ ਪਾਰਟੀ ਦੇ ਵਿਸ਼ਵਾਸ ਸੀ ਉਹ ਕੇਜਰੀਵਾਲ ਦਾ ਕੋਈ ਬਿਆਨ ਨਹੀਂ ਆਇਆ ਜੀ ਕੇਜਰੀਵਾਲ ਵੀ ਕਿਸਾਨਾਂ ਦੇ ਹੱਕ 'ਚ ਨਹੀਂ ਬਦਲਾਵ ਮੰਗਦੇ ਆ ਨੌਜਵਾਨ ਕਲਾਕਾਰ ਸਮਾਜ ਸੇਵੀ ਬਦਲਾਵ ਮੰਗਦੇ ਆ ਪਰ ਇਹ ਨਹੀਂ ਦੱਸ ਰਿਹਾ ਕਿ ਬਦਲਾਵ ਕਿੱਦਾਂ ਦਾ ਚਾਹੀਦਾ ਜਾਂ ਉਹਨਾਂ ਦੇ ਵਿੱਚੋਂ ਬਦਲਾਵ ਹੋਊਗਾ ਪਰਮ ਜੀ ਬਦਲਾਵ ਮੰਗ ਰਹੇ ਆ ਔਰ ਬਦਲਾਵ ਮੈਨੂੰ ਲੱਗਦਾ ਨਹੀਂ ਆ ਸਕਦਾ ਜੀ ਕਿ ਬਦਲਾਵ ਦੇ ਵਿੱਚ ਜਿਹੜੇ ਪੰਜਾਬ ਦਾ ਵੋਟਰ ਆ ਉਹ ਕਿਸ ਨੂੰ ਚੁਣੇਗਾ ਜੀ ਜੇ ਉਹ ਕਾਂਗਰਸ ਨੂੰ ਜਿਤਾਉਂਦਾ ਤਾਂ ਅਗਲਾ ਬਦਲਾਵ ਫਿਰ ਸਾਹਮਣੇ ਅਕਾਲੀ ਦਲ ਖੜਾ ਹੁੰਦਾ ਜੀ ਜੇ ਹੁਣ ਤੀਜਾ ਬਦਲਾਵ ਆਮ ਆਦਮੀ ਪਾਰਟੀ ਆਈ ਸੀ ਤਾਂ ਉਹਨਾਂ ਦਾ ਜਿਹੜਾ ਆਪਣਾ ਰੋਲ ਆ ਕਿਸਾਨੀ ਸੰਘਰਸ਼ਾਂ ਦੇ ਵਿਰੁੱਧ ਉਹ ਤੁਸੀਂ ਦੇਖ ਲਿਆ ਭਗਵੰਤ ਮਾਨ ਸਾਹਿਬ ਹੁਣ ਜਿਹੜੇ ਪੂਰੇ ਗਰਜਦੇ ਸੀ ਕਿਸੇ ਵੀ ਮੁੱਦੇ ਨੂੰ ਲੈ ਕੇ ਉਹ ਚੁੱਪ ਨਜ਼ਰ ਆ ਰਹੇ ਆ ਕਿਸਾਨੀ ਸੰਘਰਸ਼ਾਂ ਦੇ ਵਿੱਚ ਕਿਤੇ ਉਹਨਾਂ ਦੀ ਜਿਹੜੀ ਵੰਗਾਰ ਆ ਉਹ ਦਿਖਾਈ ਨਹੀਂ ਦਿੰਦੀ ਜੀ ਉਹਨਾਂ ਦੇ ਜਿਹੜੀਆਂ ਲਲਕਾਰਾਂ ਉਹ ਸੰਸਦ ਦੇ ਵਿੱਚ ਮਾਰਦੇ ਆ ਕੇਂਦਰ ਸਰਕਾਰ ਨੂੰ ਉਹ ਕਿਤੇ ਦਿਖਾਈ ਨਹੀਂ ਦੇ ਰਹੀਆਂ ਤਾਂ ਕਿੱਥੋਂ ਆਊਗਾ ਤੀਜਾ ਬਦਲ ਜਦੋਂ ਕਿਉਂਕਿ ਪੰਜਾਬ ਦੇ ਵੋਟਰ ਚਾਹੁੰਦਾ ਆ ਤੀਸਰਾ ਬਦਲ ਪਰ ਉਹ ਕਿੱਥੋਂ ਲਿਆਵੇ ਇਸ ਲਈ ਹਰ ਜਦੋਂ ਵੀ ਇਲੈਕਸ਼ਨ ਹੁੰਦੀ ਆ 5 ਸਾਲ ਬਾਅਦ ਉਹ ਤੀਸਰਾ ਬਦਲ 5 ਸਾਲ ਲੋਚਦਾ ਰਹਿੰਦਾ ਵਾ ਵੀ ਐਤਕੀ ਤੀਸਰਾ ਬਦਲ ਆਊ ਤੀਸਰੇ ਬਦਲ ਨੂੰ ਲਿਆਵਾਂਗੇ ਪਰ ਜਦੋਂ ਸਾਲ ਕੁ ਰਹਿ ਜਾਂਦਾ ਇਲੈਕਸ਼ਨ ਹੋਣ ਦੇ ਵਿੱਚ ਉਹਦੇ ਮਨ ਦੇ ਵਿੱਚ ਕੋਈ ਇੱਦਾਂ ਦਾ ਦਿਸਦਾ ਹੀ ਨਹੀਂ ਕਿ ਤੀਸਰਾ ਬਦਲ ਆ ਇਸ ਲਈ ਉਹ ਤੀਸਰਾ ਬਦਲ ਸੋਚਦਾ ਰਹਿੰਦਾ 4 ਸਾਲ 5ਵੇਂ ਸਾਲ ਬਾਅਦ ਫਿਰ ਉਹ ਦੂਸਰਾ ਬਦਲ ਹੀ ਅਪਣਾ ਲੈਂਦਾ ਬਿਲਕੁਲ ਜੀ ਜਿਹੜਾ ਉਹ ਤੋਂ ਪਹਿਲਾਂ ਹੁੰਦਾ ਆ ਉਹ ਤੋਂ ਦੂਸਰਾ ਬਦਲ ਜੇ ਕਾਂਗਰਸ ਦੀ ਸਰਕਾਰ ਆ ਤਾਂ ਅਗਲਾ ਬਦਲ ਹੈਗਾ ਅਕਾਲੀ ਦਲ ਜੇ ਅਕਾਲੀ ਦਲ ਦੀ ਸਰਕਾਰ ਆ ਤਾਂ ਦੂਸਰਾ ਬਦਲ ਹੁੰਦਾ ਕਾਂਗਰਸ ਫਿਰ ਉਹ ਇੱਦਾਂ ਹੀ ਸੋਚਦਾ ਉਹ ਦੂਸਰਾ ਬਦਲ ਅਪਣਾ ਲੈਂਦਾ ਜਿਸ ਤਰ੍ਹਾਂ 2017 ਦੀਆਂ ਇਲੈਕਸ਼ਨਾਂ ਦੇ ਵਿੱਚ ਹੋਇਆ ਆਮ ਆਦਮੀ ਪਾਰਟੀ ਦੀ ਗੱਲ ਹੋਈ ਬਹੁਤ ਗੱਲਾਂ ਹੋਈਆਂ ਉਹਨਾਂ ਦੀ ਉਹਨਾਂ ਦੇ ਹੱਕ ਦੇ ਵਿੱਚ ਪੂਰੀ ਜਿੱਦਾਂ ਹਨੇਰੀ ਲਿਆਤੀ ਕੇਜਰੀਵਾਲ ਨੇ ਪਰ ਐਂਡ 'ਤੇ ਸ਼ਾਇਦ ਵੋਟਰ ਨੇ ਸੋਚ ਲਿਆ ਵੀ ਤੀਸਰਾ ਬਦਲ ਲੱਗਦਾ ਸਾਡੇ ਲਈ ਨਹੀਂ ਕਾਰਗਰ ਹੈਗਾ ਫਿਰ ਉਹਨਾਂ ਨੇ ਦੂਸਰਾ ਬਦਲ ਹੀ ਅਪਣਾ ਲਿਆ ਪਰ ਇੱਥੇ ਕਿਤੇ ਨਾ ਕਿਤੇ ਗੱਲ ਇਹ ਵੀ ਉੱਠਦੀ ਆ ਭਾਰਤ ਦੇ ਵਿੱਚੋਂ ਪੂਰੇ ਭਾਰਤ ਦੇ ਵਿੱਚੋਂ ਵੱਖ ਵੱਖ ਥਾਵਾਂ 'ਤੇ ਕੈਂਡੀਡੇਟ ਖੜ੍ਹੇ ਕੀਤੇ ਆਮ ਆਦਮੀ ਪਾਰਟੀ ਨੇ ਪਰ ਪੰਜਾਬ ਨੇ ਬਦਲਾਵ ਕੀਤਾ ਪੰਜਾਬ ਨੇ ਸੀਟਾਂ ਕੱਢੀਆਂ ਵਿਧਾਨ ਸਭਾ 'ਚ ਵੀ ਸੀਟਾਂ ਕੱਢੀਆਂ ਆਮ ਆਦਮੀ ਪਾਰਟੀ ਨੇ ਅਤੇ ਲੋਕ ਸਭਾ 'ਚ ਵੀ 1 ਸੀਟ ਕੱਢੀ ਆਮ ਆਦਮੀ ਪਾਰਟੀ ਨੇ ਪਰ ਬਦਲਾਵ ਤਾਂ ਪੰਜਾਬ ਨੇ ਸ਼ੁਰੂ ਕੀਤਾ ਫਿਰ ਹੁਣ ਲੜਾਈ ਆਪਾਂ ਕਹਿ ਦਈਏ ਕਿ ਸੰਘਰਸ਼ ਦੀ ਆ ਖੇਤੀ ਬਿੱਲਾਂ ਦੀ ਆ ਫਿਰ ਵੀ ਜਿਹੜਾ ਪਹਿਲ ਕੀਤੀ ਪੰਜਾਬ ਨੇ ਕੀਤੀ ਦੇਖੋ ਪਰਮ ਜੀ ਪਹਿਲ ਕੀਤੀ ਪਰ ਜਿਸ ਪਾਰਟੀ ਨੂੰ ਉਹਨਾਂ ਨੇ ਬਦਲਾਵ ਲਈ ਚੁਣਿਆ ਸੀ ਨਾ ਉਹਦਾ ਕਿਸਾਨਾਂ ਦੇ ਨਾਲ ਜਿਸ ਤਰ੍ਹਾਂ ਦਾ ਵਤੀਰਾ ਚਾਹੀਦਾ ਸੀ ਇਸ ਵਿਰੋਧ ਨੂੰ ਲੈ ਕੇ ਉਹ ਵਤੀਰਾ ਨਹੀਂ ਆਇਆ ਜੀ ਇਸ ਕਰਕੇ ਉਸ ਬਦਲਾਵ ਦੇ ਵਿੱਚ ਮੈਨੂੰ ਲੱਗਦਾ ਕਿਸਾਨ ਨਹੀਂ ਜਾਣ ਵਾਲੇ ਇਸ ਵਾਰ ਚਾਹੇ ਜਿਸ ਤਰ੍ਹਾਂ ਦੀ ਚਾਹੇ ਦਿੱਲੀ ਮਾਡਲ ਨੂੰ ਪੇਸ਼ ਕੀਤਾ ਜਾਂਦਾ ਵਾ ਜੀ ਹਾਂ ਇੱਥੇ ਹਰ ਵਿਰੋਧੀ ਵੀ ਮੰਨਦੇ ਪੰਜਾਬ ਦੇ ਕਿ ਹਾਂ ਦਿੱਲੀ ਦੇ ਵਿੱਚ ਵਿਕਾਸ ਹੋਇਆ ਪਰ ਦਿੱਲੀ ਨੂੰ ਆਪਾਂ ਕਦੇ ਵੀ ਪੰਜਾਬ ਦੇ ਥਾਂ ਦੇ ਉੱਪਰ ਰੱਖ ਕੇ ਨਹੀਂ ਦੇਖ ਸਕਦੇ ਜੀ ਸੋ ਮੁੱਕਦੀ ਗੱਲ ਇਹ ਆ ਕਿ 26 ਅਤੇ 27 ਤਰੀਕ ਨੂੰ ਜਿਹੜਾ ਕਿਸਾਨਾਂ ਦੀ ਅਤੇ ਕੇਂਦਰ ਦੀ ਜਿਹੜੀ ਆ ਇਤਿਹਾਸਿਕ ਇੱਕ ਗੱਲ ਮੈਂ ਹੋਰ ਵਿੱਚ ਰਹਿ ਗਈ ਆਪਣੇ ਕੰਮ ਵਾਲੀ ਜਿਹੜੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਆ ਨਾ ਜੀ ਉਹ ਬਹੁਤ ਅਹਿਮ ਆ ਪੰਜਾਬ ਦੀ ਕਿਸਾਨੀ ਬਾਰੇ ਆਪਾਂ ਤਮਾਮ ਜਿਹੜੇ ਕਿਸਾਨਾਂ ਦੇ ਧਰਨੇ ਦੇਖ ਲਏ ਆ ਕਲਾਕਾਰਾਂ ਦੇ ਦੇਖ ਲਏ ਪਰ ਮੈਨੂੰ ਸਵਾਮੀਨਾਥਨ ਕਮਿਸ਼ਨ ਦੀ ਜਿਹੜੀ ਰਿਪੋਰਟ ਆ
ਉਹਦੀ ਮੰਗ ਨੂੰ ਲੈ ਕੇ ਕਿਤੇ ਨਜ਼ਰ ਨਹੀਂ ਆ ਰਹੀ ਕਿਉਂਕਿ ਸਵਾਮੀਨਾਥਨ ਕਮਿਸ਼ਨ ਦੀ ਜੇ ਰਿਪੋਰਟ ਲਾਗੂ ਹੁੰਦੀ ਆ ਤਾਂ ਬਹੁਤ ਹੀ ਕਿਸਾਨੀ ਸਮੱਸਿਆਵਾਂ ਦਾ ਉਹ ਹੱਲ ਕਰ ਸਕਦੀ ਆ ਜੀ। ਕਿ ਮੈਨੂੰ ਲੱਗਦਾ ਕਿਤੇ ਨਾ ਕਿਤੇ ਜਿਹੜੇ ਇਹ ਕਾਨੂੰਨ ਲਿਆਂਦੇ ਗਏ ਆ ਜਾਂ ਕਿਸਾਨੀ ਸੰਘਰਸ਼ ਜਿਹੜੇ ਆ ਜਾਂ ਜਿਹਨਾਂ ਦੇ ਵਿੱਚ ਜਿਹੜੇ ਸਿਆਸੀ ਆਗੂ ਆ ਉਹ ਇਹੋ ਹੀ ਗੱਲ ਕਰ ਰਹੇ ਆ ਕਿ MSP ਘੱਟੋ ਘੱਟ ਸਮਰਥਨ ਮੁੱਲ ਜਿਹੜਾ ਉਹ ਇਸ ਕਾਨੂੰਨਾਂ ਦੇ ਵਿੱਚ ਐਡ ਕਰ ਦਿਓ, ਫਿਰ ਇਹ ਠੀਕ ਆ ਕਿਸਾਨਾਂ ਵਾਸਤੇ ਜੀ। ਸਿਆਸੀ ਧਿਰਾਂ ਵੱਲੋਂ ਕਿਤੇ ਇਸ ਤਰ੍ਹਾਂ ਦੀ ਗਲਤ ਨਹੀਂ ਵੀ ਜਿਹੜੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਆ ਉਹਨੂੰ ਲਾਗੂ ਨਾ ਹੋਣ ਦਿੱਤਾ ਜਾਵੇ, ਕਿਉਂਕਿ ਮੈਂ ਜ਼ਿਆਦਾਤਰ ਸਿਆਸਤਦਾਨਾਂ ਦੇ ਮੂੰਹੋਂ ਇਹ ਮੰਗ ਸੁਣੀ ਨਹੀਂ ਗਈ ਜੀ ਸਵਾਮੀਨਾਥਨ ਕਮਿਸ਼ਨ ਦੀਆਂ ਜਿਹੜੀਆਂ ਰਿਪੋਰਟਾਂ ਆ ਉਹ ਲਾਗੂ ਹੋਣੀਆਂ ਚਾਹੀਦੀਆਂ। ਸੋ ਤੁਹਾਡਾ ਕੀ ਮੰਨਣਾ ਜਵਾਬ ਇੰਦਰਜੀਤ ਚਾਲ ਜੀ? ਮੈਂ ਜੇ ਮੇਰੇ ਹਿਸਾਬ ਦੇ ਨਾਲ ਤੁਸੀਂ ਦੇਖੋ ਹੈ ਨਾ, ਮੇਰੀ ਸੋਚ ਦੇ ਮੁਤਾਬਿਕ ਦੇਖੋ, ਮੈਂ ਵੀ ਪੰਜਾਬ ਦਾ ਵਸਨੀਕ ਹਾਂ, ਮੈਂ ਵੀ ਪੰਜਾਬ ਦੇ ਕਿਸਾਨਾਂ ਦੀ ਅਨਾਜ ਖਾਨਾ ਅੰਨ ਖਾਨਾ ਆ, ਪੰਜਾਬ ਦਾ ਰਹਿਣ ਵਾਲਾ, ਪੰਜਾਬ 'ਚੋਂ ਪਲਿਆ ਹੋਇਆ, ਪੰਜਾਬ ਦੀ ਮਿੱਟੀ ਨਾਲ ਮੇਰਾ ਮੋਹ ਆ ਪਿਆਰ ਆ। ਇਕੱਲਾ ਸਵਾਮੀਨਾਥਨ ਰਿਪੋਰਟ ਦੀ ਗੱਲ ਨਹੀਂ ਇੱਥੇ, ਇੱਥੇ SYL ਦਾ ਮੁੱਦਾ, ਪੰਜਾਬੀ ਲੈਂਗੁਏਜ ਦਾ ਮੁੱਦਾ, ਪੰਜਾਬੀ ਭਾਸ਼ਾ ਦਾ ਮੁੱਦਾ, ਠੀਕ ਆ, ਕਿਸੇ ਨੇ ਨਹੀਂ ਚੁੱਕਿਆ, ਇਹ ਸਿਆਸੀ ਪਾਰਟੀ ਨੇ ਕਿਸੇ ਨੇ ਚੁੱਕਿਆ, ਪੰਜਾਬੀ ਭਾਸ਼ਾ ਦਾ ਮੁੱਦਾ ਕਿਸੇ ਨੇ ਨਹੀਂ ਚੁੱਕਿਆ, ਸਕੂਲਾਂ ਦੇ ਵਿੱਚ ਬੱਚਿਆਂ ਨੂੰ ਫਾਈਨ ਲੱਗਦਾ ਪੰਜਾਬੀ ਭਾਸ਼ਾ ਬੋਲਣ 'ਤੇ ਲਿਖਣ 'ਤੇ ਫਾਈਨ ਲੱਗਦਾ, ਕਿਸੇ ਸਿਆਸੀ ਪਾਰਟੀ ਨੇ ਚੁੱਕਿਆ? ਨਹੀਂ ਚੁੱਕਿਆ। SYL ਅਗਲਾ ਕਿਸਾਨੀ ਜਿਹੜਾ ਖੇਤੀ ਬਿੱਲਾਂ ਤੋਂ ਬਾਅਦ 'ਚ SYL ਦਾ ਮੁੱਦਾ ਉੱਠਣ ਵਾਲਾ, ਬਹੁਤ ਜਲਦੀ ਉੱਠਣ ਵਾਲਾ। ਹਰ ਵਾਰ 5 ਸਾਲ ਬਾਅਦ ਇਲੈਕਸ਼ਨ ਤੋਂ 1 ਸਾਲ ਜਾਂ 6 ਮਹੀਨੇ ਪਹਿਲਾਂ ਉੱਠਦਾ SYL ਦਾ ਮੁੱਦਾ। ਪੰਜਾਬੀ ਭਾਸ਼ਾ ਨੂੰ ਲੈ ਕੇ ਦੇਖੋ, ਤੁਸੀਂ ਸੋਚੋ, ਪੰਜਾਬੀ ਭਾਸ਼ਾ ਬੋਲਣ 'ਤੇ, ਤੁਹਾਡੀ ਮਾਤਰ ਭਾਸ਼ਾ ਹੋਵੇ, ਬੋਲਣ 'ਤੇ ਤੁਹਾਨੂੰ ਫਾਈਨ ਲੱਗੇ, ਸਕੂਲ ਦੇ ਵਿੱਚ ਲੱਗੇ, ਅੱਜ ਅਸੀਂ ਪੰਜਾਬੀ ਬੋਲਦੇ ਹਾਂ, ਸਾਨੂੰ ਕੋਈ ਕਹੇ ਕਿ ਆਪਣੇ ਬੱਚਿਆਂ ਨੂੰ ਪੰਜਾਬੀ ਨਾ ਬੋਲਣ ਦਿੱਤੀ ਜਾਵੇ, ਘਰ 'ਚ ਤੁਸੀਂ ਹਿੰਦੀ ਬੁਲਾਓ, ਅਸੀਂ ਕਿੱਦਾਂ ਅਸੀਂ ਬੱਚਿਆਂ ਨੂੰ ਸਿਖਾਈਏ ਹਿੰਦੀ? ਬੱਚੇ ਜੰਮੇ ਪਲੇ ਪੰਜਾਬ ਦੇ ਆ, ਹਿੰਦੀ ਕਿਵੇਂ ਬੋਲਣਗੇ? ਸਕੂਲਾਂ ਦੇ ਵਿੱਚ ਪੰਜਾਬੀ ਬੋਲਣਗੇ? ਸਾਡਾ ਇਤਿਹਾਸਕਾਰ ਇਹਦੇ ਵਿੱਚ ਕੀ ਗੱਲ ਇਹੋ ਆ ਨਾ ਵੀ ਜੇ ਤੁਹਾਡੇ ਤੋਂ ਬੋਲੀ ਖੋਲੀ ਤਾਂ ਤੁਹਾਡਾ ਇਤਿਹਾਸ ਖੋਲਿਆ, ਕਿਉਂਕਿ ਪੰਜਾਬ ਦਾ ਜਿਹੜਾ ਇਤਿਹਾਸ ਆ ਜਾਂ ਸਿੱਖ ਇਤਿਹਾਸ ਆ ਬਹੁਤ ਗੌਰਵਮਈ ਇਤਿਹਾਸ ਆ ਔਰ ਪ੍ਰੇਰਣਾਦਾਇਕ ਇਤਿਹਾਸ ਆ ਜੀ। ਜਦ ਬੱਚੇ ਸਾਡਾ ਇੰਨਾ ਅਨਮੋਲ ਜਿਹੜਾ ਪ੍ਰੇਰਣਾਦਾਇਕ ਇਤਿਹਾਸ ਵੀ ਜਿਹੜੇ ਸਾਡੇ ਅਤੀਤ ਦੇ ਵਿੱਚ ਯੋਧੇ ਹੋਏ ਨੇ, ਜੇ ਉਹਨਾਂ ਵਾਸਤੇ ਉਹਨੂੰ ਪੜ੍ਹਨਗੇ ਨਾ ਤਾਂ ਵਿਦੇਸ਼ੀ ਇਤਿਹਾਸ ਨੂੰ ਪੜ੍ਹਨਗੇ, ਉਹਨੂੰ ਆਪਣੇ ਇਤਿਹਾਸ ਪੜ੍ਹਨਗੇ ਨਾ ਤਾਂ ਉਹਨਾਂ ਦੇ ਵਿੱਚ ਅਣਖ ਕਿੱਦਾਂ ਜਾਗੂਗੀ, ਉਹ ਕਿੱਦਾਂ ਸਮਝਣਗੇ ਆਪਣੇ ਆਪ ਕਿ ਅਸੀਂ ਉਸ ਅਮੀਰ ਇਤਿਹਾਸ ਦੀ ਉਸ ਅਮੀਰ ਕੌਮ ਦੀ ਜਿਹੜੇ ਅੱਗੇ ਅਗਲੀ ਪੀੜ੍ਹੀ ਆ ਕਿ ਜਿਹਨਾਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ। ਇਸ ਲਈ ਸ਼ਾਇਦ ਇਹ ਤਾਂ ਇੱਕ ਬਹੁਤ ਵੱਡੀ ਸਾਜਿਸ਼ ਆ ਵੀ ਜਿਹੜੀ ਤੁਹਾਡੇ ਤੋਂ ਬੋਲੀ ਖੋਲੋ, ਤੁਹਾਡੇ ਤੋਂ ਬੋਲੀ ਖੋਲੀ, ਤੁਹਾਡੇ ਤੋਂ ਮਾਂ ਬੋਲੀ ਖੋਲੀ, ਤੁਹਾਡਾ ਇਤਿਹਾਸ ਚਲ ਗਿਆ, ਤੁਹਾਡਾ ਬਹੁਤ ਕੁਛ ਚਲ ਗਿਆ, ਬਹੁਤ ਕੁਛ ਚਲ ਗਿਆ। ਜੇ ਹੁਣ ਮੈਂ ਦੇਖਦਾ ਵੀ ਆਪਣੇ ਬਹੁਤ ਬੱਚੇ ਆ ਜਿਹਨਾਂ ਨੂੰ ਪੰਜਾਬੀ ਨਹੀਂ ਆ ਰਹੀ, ਬੋਲ ਤਾਂ ਰਹੇ ਆ, ਬੋਲਣਾ ਤੇ ਲਿਖਣ ਦੇ ਵਿੱਚ ਬਹੁਤ ਫਰਕ ਆ ਜੀ। ਬੋਲੀ ਜਾਣਗੇ, ਕਦੀ ਬੋਲ ਚਾਲ ਦੇ ਵਿੱਚ ਨਹੀਂ ਫਰਕ ਹੋਊਗੀ, ਪਰ ਸਾਡੀ ਤੁਹਾਡੀ ਲਿਖਣ ਦੀ ਖਤਮ ਹੋ ਰਹੀ ਆ ਜੀ। ਤੁਹਾਡੇ ਉਹਦੇ ਥਾਂ ਤੁਹਾਨੂੰ ਜਿਹੜਾ ਵਿਦੇਸ਼ੀ ਇਤਿਹਾਸ ਪੇਸ਼ ਕੀਤਾ ਜਾ ਰਿਹਾ ਜਾਂ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਜਿਹਦੇ ਦਾ ਬਹੁਤ ਨਾ ਪੱਖੀ ਜਿਹੜਾ ਅਸਰ ਪੈ ਰਿਹਾ ਸੂਬੇ ਉੱਪਰ। ਫਿਰ ਤੁਸੀਂ ਗੱਲਬਾਤ ਕੀਤੀ ਕਿ ਜਿਹੜਾ ਕਿ ਹੋਰ ਵੀ ਬਹੁਤ ਸਾਰੇ ਮੁੱਦੇ ਹੈਗੇ ਆ ਕਿ ਜਿਹੜੇ ਤੁਸੀਂ ਦੇਖੇ ਹੋਣੇ ਵੱਡੇ ਮੌਲ ਹੋਣੇ ਉਹਨਾਂ ਦੇ ਵਿੱਚ ਕੋਈ ਪੰਜਾਬੀ ਦਿਖਦਾ, ਬਿਜ਼ਨਸਮੈਨ ਆ, ਗੁਜਰਾਤੀ ਆ, ਕੋਈ ਮੁੰਬਈ ਤੋਂ ਆ, ਕੋਈ ਕਿਸੇ ਪਾਸਿਓਂ ਆ, ਆਣ ਕੇ ਪੰਜਾਬ ਦੇ ਵਿੱਚ ਮੌਲ ਖੋਲ੍ਹਦੇ ਆ, ਉਹਨਾਂ ਦੇ ਹੀ ਵਰਕਰ ਹੁੰਦੇ, ਕੋਈ ਗੁਜਰਾਤੀ ਹੁੰਦਾ, ਕੋਈ ਮੁੰਬਈ ਤੋਂ ਹੁੰਦਾ, ਕੋਈ ਬਿਹਾਰ ਤੋਂ ਹੁੰਦਾ, ਕੋਈ ਦਿੱਲੀ ਤੋਂ ਹੁੰਦਾ, ਕਿਤੇ ਦੇਖੇ ਸਾਡੀ ਪੰਜਾਬ ਦੀ ਨੌਜਵਾਨੀ ਹੈ ਜਿਹੜੀ, ਉਹਨਾਂ ਦੇ ਸਿਰਫ ਦਿਮਾਗ ਦੇ ਵਿੱਚ ਇੱਕੋ ਹੀ ਗੱਲ ਹੈ, ਕਨੇਡਾ, ਅਮਰੀਕਾ, ਨਿਊਜ਼ੀਲੈਂਡ, ਆਸਟ੍ਰੇਲੀਆ ਜਾਣਾ ਜੀ, ਆਇਲਟਸ ਕਰਨੀ ਆ ਅਤੇ ਬਾਹਰ ਜਾਣਾ, 6-7 ਬੈਂਡ ਲੈਣੇ ਆ। ਜਿਹੜੇ ਸਾਡੇ ਨੌਜਵਾਨ ਆ, ਮੁੰਡੇ ਆ, ਕੁੜੀਆਂ ਆ, ਉਹਨਾਂ ਨੂੰ ਸਿਰਫ ਬਾਹਰ ਦਾ ਦਿਖਦਾ, ਕਿੱਥੋਂ ਪੰਜਾਬ ਦੇ ਵਿੱਚ ਜਿਹੜੇ ਮਾਸਟਰ ਮਾਈਂਡ ਜਿਹੜੇ 6-7 ਬੈਂਡ ਤੋਂ ਉਹ ਹੀ ਲੈਂਦੇ ਜਿਹੜੇ ਬਹੁਤ ਜ਼ਿਆਦਾ ਇੰਟੈਲੀਜੈਂਟ ਆ, ਉਹ ਤਾਂ ਆਇਲਟਸ ਕਰਕੇ ਬਾਹਰ ਜਾਈ ਜਾਂਦੇ, ਤਾਂ ਪੰਜਾਬ ਦੇ ਵਿੱਚ ਕੌਣ ਰਹਿ ਜਾਣੇ? ਕੋਈ ਵੀ ਨਹੀਂ, ਕਿਉਂਕਿ ਪੰਜਾਬ ਦੇ ਹਾਲਾਤ ਇਸ ਤਰ੍ਹਾਂ ਦੇ ਬਣਾ ਦਿੱਤੇ ਗਏ ਆ ਜੀ ਕਿ ਜਿਹੜੀ ਯੂਥ ਹੈ ਨਾ ਉਹਦੀ ਸੋਚਣ ਸ਼ਕਤੀ ਨੂੰ ਕਨਵਰਟ ਕਰ ਦਿੱਤਾ ਗਿਆ ਜੀ, ਉਹਦੀ ਸੋਚਣ ਸ਼ਕਤੀ ਲਾਤੀ ਵਿਦੇਸ਼ੀ ਚੀਜ਼ 'ਤੇ, ਪੈਸੇ ਦੇ ਉੱਪਰ ਜੀ, ਅਤੇ ਜਿਹੜੀ ਉਹਨੂੰ ਆਪਣੇ ਸੂਬੇ ਦੀ ਤਰੱਕੀ ਵਾਸਤੇ ਹੀ ਸੋਚਣ ਸ਼ਕਤੀ ਉਹ ਤਾਂ ਖਤਮ ਹੋ ਗਈ ਹੈ। ਤੁਸੀਂ ਬਾਹਰ ਜਾ ਰਹੇ ਆ ਅਤੇ ਬਾਹਰਲੇ ਤੋਂ ਜਿਹੜੇ ਲੋਕ ਆ ਦੂਸਰੇ ਸੂਬਿਆਂ ਦੇ ਉਹ ਇੱਥੇ ਆ ਰਹੇ ਆ ਅਤੇ ਇੱਥੇ ਜਿਹੜੇ ਉਹਨਾਂ ਦੇ ਕਾਰੋਬਾਰ ਵੱਧ ਰਹੇ ਆ ਜੀ, ਅਤੇ ਬਾਕੀ ਹੁਣ ਭਵਿੱਖ ਇੱਦਾਂ ਦਾ ਲੱਗਦਾ ਪੰਜਾਬ ਦਾ। ਸੋ ਇਸੇ ਤਰ੍ਹਾਂ ਅਸੀਂ ਕਿਸਾਨੀ ਮੁੱਦਿਆਂ ਦੇ ਨਾਲ ਜੁੜੀ ਹਰ ਇੱਕ ਖਬਰ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਹੁਣ 26 ਤੇ 27 ਤਰੀਕ ਦਾ ਆਪਾਂ ਕਹਿ ਸਕਦੇ ਹਾਂ ਕਿ ਕੇਂਦਰ ਦੇ ਨਾਲ ਕਿਸਾਨਾਂ ਦਾ ਬਹੁਤ ਵੱਡਾ ਜਿਹੜਾ ਇਤਿਹਾਸਿਕ ਦਿਨ ਹੋਣ ਵਾਲਾ,
ਕਿਸਾਨਾਂ ਕਿਸਾਨ ਕੇਂਦਰ ਸਰਕਾਰ ਦੇ ਗੋਡੇ ਲਵਾ ਸਕਣਗੇ ਜਾਂ ਨਹੀਂ ਲਵਾ ਸਕਣਗੇ। ਫਿਰ ਦੂਸਰੇ ਪਾਸੇ ਕੇਂਦਰ ਸਰਕਾਰ ਆ ਆਪਣਾ ਅੜੀਅਲ ਰਵੱਈਏ ਤੋਂ ਪਿੱਛੇ ਹਟਦੀ ਆ ਜਾਂ ਨਹੀਂ ਹਟਦੀ, ਇਹ ਤਾਂ 26-27 ਤਰੀਕ ਤੋਂ ਬਾਅਦ 'ਚ ਹੀ ਪਤਾ ਲੱਗੇਗਾ ਕੀ ਇਹਦਾ ਸਿੱਟਾ ਨਿਕਲਦਾ ਆ। ਇਸੇ ਤਰ੍ਹਾਂ ਅਸੀਂ ਤੁਹਾਨੂੰ ਕਿਸਾਨਾਂ ਦੇ ਨਾਲ ਹਰ ਇੱਕ ਖਬਰ ਦਿੰਦੇ ਰਹਾਂਗੇ। 26-27 ਤਰੀਕ ਨੂੰ ਅਸੀਂ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਰਿਪੋਰਟ ਵੀ ਦਿਖਾਵਾਂਗੇ ਕਿ ਕਿਸਾਨਾਂ ਦੇ ਨਾਲ ਕਿਹੋ ਜਿਹਾ ਵਤੀਰਾ ਕਰਦੀ ਆ ਹਰਿਆਣਾ ਸਰਕਾਰ। ਉਸ ਤੋਂ ਬਾਅਦ 'ਚ ਹਰਿਆਣਾ ਜਿਹੜਾ ਬਾਰਡਰ ਆ ਉਹ ਟੱਪ ਸਕਦੇ, ਕਿਸਾਨ ਟੱਪਣਗੇ ਜਾਂ ਨਹੀਂ ਟੱਪਣਗੇ, ਹਰਿਆਣਾ ਸਰਕਾਰ ਕਿਹੋ ਜਿਹਾ ਵਤੀਰਾ ਕਰਦੀ ਹੈ ਕਿਸਾਨਾਂ ਦੇ ਨਾਲ। ਇਸੇ ਤਰ੍ਹਾਂ ਅਸੀਂ ਤੁਹਾਨੂੰ ਹਰ ਜਾਣਕਾਰੀ ਦਿੰਦੇ ਰਹਾਂਗੇ। ਤੁਸੀਂ ਸਾਡੇ ਚੈਨਲ TVNR ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਦੀ ਨਾਲ ਸ਼ੇਅਰ ਦਾ ਬਟਨ ਜ਼ਰੂਰ ਦਬਾ ਦਿਓ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।